하자면 Thank you.
Satnam Sri Wahgudi Satnam Sri Wahgudi Har Sohira Shatke Tere Aan Ki Aas Te Nar Doj Ki Jaayenge Sat Pakhe meri sangat meri sangat ko soch din raati mera karm kutalta janm ko paati ram मोहिना बिसारो मैं जन तेरा मोहिना बिसारो जी मैं जन तेरा मोहिना बिसारो जी हाँ जी मोहिना बिसारो जी मैं जन तेरा मेरी संगत पूछ सोच दिन राती मेरा कर्म को टलता जन्म को पाती राम गुसैया मोहिना बिसारो मैं जन तेरा मेरी हरो विपते जन करो सुपाई चरण नाशा शरीर कल जाए और रब्बा
देख मिलो जन करना मिलंबा मोहिना विसारो जी मैं जन तेरा मोहिना विसारो जी مالك سري گرو رنگ صاحب مہاراج جی دے مبارک چرناں وچ جڑ بیٹھی ساز سنگت جی اتم بھاگ نے جڑی سنگت پنڈال توں باہر ہے جل پانی ہن چاہ پانی دا پروگرام تسی رہن دیو ساری سنگت پنڈال دے وچ بیٹھی اے کیرتن پھیری کرنا ہونا سانو جدو تسی پنڈال دے وچ آ کے سجاؤ گے پھیری گرو صاحب نے رحمت کرنی ہے دنیا دے مالک میرے ستگرو او برہم گیانی تت ویتے ایسے مہا پرشان دا ستگرو بھگت رویداس مہاراج جی دے پرکاش دہاڑیاں نوں مکھ رکھدے ہاں کیول پنجاب دی ترتی نہیں ہندوستان وچ نہیں پورے وشو بھر دے وچ جس نیچ کو کوئی نہ جانے نام جپت او چوہاں کنڈ مانے چوہاں کنڈاں وچ کیونکہ انہاں نے سمرن نام جپیا گرو مکھ پیارے تمری بھجن کٹے جاما بھگت ہیت انہاں نے ستگرو دی عبادت کیتی ہے مالک دے چرناں وچ جنہ سماں بھی بہنا خاص کر کے بھنا نوں بینتی ہے آلے دوڑے یہ نہیں دیکھنا بھی کہڑے کپڑے پائے ہوئے نے آلے دوڑے کپڑے کئی دیکھی جاندے نے کیویں متھا ٹیک رہا کنے کے پیسے رکھ رہا یہ نہ گلا دیکھو تسی بالکل سرت جوڑ لاؤ تاکہ پتا لگے کیرتن سارے ہو رہے ہیں تاں تاں نگرا چ پر پتا لگے بھی سنگت جڑی ہے پیار دے وچ بھی بھجی ہوئی ہے اس سماگم دی اڈیق رہندی ہے کہ سرپنچ صاحب ہونی ਕੈਪਟਨ ਸਾਹਿਬ ਨਾਲ ਕਦੋਂ ਫੋਨ ਸਾਨੂੰ ਕਰਨਾ ਹੈ ਸਾਨੂੰ ਆਪ ਖਿੱਚ ਰਹਿੰਦੀ ਹੈ ਤੁਹਾਡੇ ਦਰਸ਼ਨਾਂ ਦੀ ਤੇ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ ਬੱਚਿਆਂ ਨੂੰ ਬਿਲਕੁਲ ਪਿਆਰ ਦੇ ਨਾਲ ਆਪਣੀ ਗੋਦ ਵਿੱਚ ਬਿਠਾ ਕਰਕੇ ਬਾਣੀ ਸ਼ਬਦ ਦੇ ਨਾਲ ਸਾਰਿਆਂ ਨੇ ਜੁੜਨਾ ਹੈ ਅੱਜ ਦੁਨੀਆ ਦੇ ਮਾਲਕ ਐਸੇ ਮਾਲਕ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ جگ ترایا جے دے آیا تے جگتی تاری جاوے واہگرو تن تن ہونے انہاں دا آیا تے جگت تاری جاوے تن تن ہونے انہاں دا I'm not
جگت وچ آنا تنتا دے جوگ ہے کیوں آئے مہاراج بھی ترتی کتے اسی پڑھ دے ہیں کہ انہوں نے سیدھا منگ لے آندہ ہے کتے سربن کر دے ہاں ورتی سرتی نہیں لگی راما رنجی گرمکھ پیارے ہو ساتگر آپ پرمیشر سن ساتگر عبداس مہاراج جی آپ پرمیشر سن ہو پرماتمہ دا روپ سانو میں بینتی کرا کیوں جگت وچ ایسیاں روحاں نوں آنا پیندا ہے کیونکہ لوگ جدوں پکھنڈ دے نال جڑ جاندے ہن کرم کانڈاں دے نال جاتاں پاتاں وچ جاتاں کیوں بنائیاں یہ پنڈت لوکاں نے گرمکھ پیارے ہو جی جات کر کے دیکھ دیں اسی پھر سارے چمار ہیں کیونکہ اسی چم تو ہی بڑے ہیں سارے یہ سیانے لوگ سی اپنے آپ دے وچ گرمکھ پیارے ہو اسی تے کرم کر کے دیکھنا ہے اتھے جات دی گل نہیں گربانی وچ کرمی آپو اپنی کے نیڑے دور گل کرم دی ہے گرمکھ پیارے ہو انہوں نے کیوں چمار کہتا کیونکہ وہ جوڑے گنڈ دے سن پھر وہ سنیارا جڑا ہے گرمکھ پیارے ہو سونے دا کم کردا انہوں سنیارا کہی جاندے نے لوگ میں بینتی کرا جڑا کو کھیتی باڑی دا کم کردا ہے کہندے زمیندار ہے جڑا کوئی ہیریاں دا کم کردا ہے کہندے جواری ہے میں بینتی کرا مانس کی جات سب ہے ایک پہچان اسی ایک ہی ہاں اے بھی بڑیاں باتیں ہیں دا ایتھے گرمکھ پیارے ہو جدوں مالک دے سرشتی تے بنائے ہوئے بندیاں جو لوگ نقص تکن کر لگے نا پھر تسی بھی ترتی تے پیر نہیں رکھنا بھی تھے جدوں ساڈے مگر لوگ شاپے بنن لگے سانو نیما سمجھن لگے تو پتا جی کو کبھی آ رہا کبھی بھی تیرا پانڈا نہیں ٹھیک بھی تیری چپنی نہیں ٹھیک انہوں بڑا دکھ ہوں گرمکھ پیارے یہ جڑے پانڈے ہیں نا شریر روپی انہوں نام جپن دا بھی کوئی حکم نہیں ہے
ਸਿੱਕਾ ਮਨੋ ਸਿਮਰਤੀ ਵਿੱਚ ਨਾ ਕੀ ਕਹਿੰਦਾ ਹੈ ਮਨੋ ਕਹਿੰਦਾ ਵੀ ਇਹਨਾਂ ਦੇ ਕੰਨ ਦੇ ਵਿੱਚ ਸਿੱਕਾ ਪਗੜਾ ਕੇ ਪਾਇਆ ਜਾਵੇ ਜਿਹੜੇ ਕੰਨ ਬਾਣੀ ਸਰਵਣ ਕਰਦੇ ਇਹਨਾਂ ਦੀ ਜੀਭ ਕੱਟੀ ਜਾਵੇ ਜਿਹੜੀ ਇਹ ਬਾਣੀ ਪੜ੍ਹਦੀ ਮੈਂ ਬੇਨਤੀ ਕਰਾਂ ਘੁਮਿਆਰ ਨੂੰ ਕਹੋ ਵੀ ਤੇਰਾ ਚੱਪਲ ਨੀ ਠੀਕ ਜਿਹੜਾ ਉੱਪਰ ਇਹਦੇ ਘੜੇ ਤੇ ਦੁੱਖ ਬੜਾ ਹੁੰਦਾ ਕਿਉਂਕਿ ਤਿਆਰ ਬੜਾ ਔਖਾ ਹੁੰਦਾ ਨਾ ਤੇ ਜਿਹੜ ਸ੍ਰਿਸ਼ਟੀ ਤੇ ਉਹਨੇ ਇਹ ਥੋੜਾ ਦੇਖਿਆ ਇਹ ਖੱਤਰੀਆਂ ਦੇ ਘਰ ਕਿ ਬ੍ਰਾਹਮਣਾਂ ਦੇ ਘਰ ਕਿ ਕਿਹਨਾਂ ਦੇ ਘਰ ਜਾਣਾ ਗੁਰਮੁਖ ਪਿਆਰੇ ਆ ਉਹਦੀ ਤਾਂ ਸਾਰੇ ਇੱਕੋ ਹੀ ਗੁਰਮੁਖ ਪਰਮਾਤਮਾ ਲਈ ਇਹ ਬਾਣੀ ਦਾ ਨਿਰਣਾ ਗੁਰਮੁਖ ਪਿਆਰੋ ਮੇਰੇ ਦੁਨੀਆਂ ਦੇ ਮਾਲਕ ਕਰਦੇ ਨੇ ਅਸੀਂ ਪੜ੍ਹਿਆ ਸਾਰਿਆਂ ਨੇ ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਮੂਰਖਾ ਫਿਰ ਉਹਨਾਂ ਨੂੰ ਕਿਉਂ ਨੀ ਪਾਣੀ ਪੀਣ ਦਿੰਦਾ ਕਿਉਂ ਉਹਨਾਂ ਦੇ ਛਾਪੇ ਮਗਰ ਬੰਨੀ ਜਾਂਦਾ ਕਿਉਂ ਉਹਨਾਂ ਨੂੰ ਨੀਵੇਂ ਆਖਦਾ ਹੈ ਆਹ ਲੋਕਾਂ ਭਰਮ ਨਾ ਭੁੱਲੋ ਭਾਈ ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹੇ ਹੋ ਸਭ ਠਾਈ ਸੁਣਿਓ ਭਗਤੀ ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਦੁੱਖ ਬੜਾ ਹੁੰਦਾ ਗੁਰਮੁਖ ਪਿਆਰੇ ਘੁਬਿਆਰ ਨੂੰ ਜਦੋਂ ਉਹਦੇ ਭਾਂਡਿਆਂ ਦੀ ਇਸ ਤਰ੍ਹਾਂ ਲੋਕ ਨਿਰਾਦਰ ਕਰਦੇ ਨੇ ਨਾ ਕਸ਼ ਪੋਚ ਮਾਟੀ ਕੇ ਭਾਂਡੇ ਨਾ ਕਸ਼ ਪੋਚ ਕੁੰਭਾਰੇ ਸਭ ਮੈਂ ਸੱਚਾ ਏਕੋ ਸੋਈ ਕਿਸਕਾ ਕੀਆ ਸਭ ਕੁਛ ਹੋਈ ਮੈਂ ਬੇਨਤੀ ਕਰਾਂ ਮਾਲਕ ਨੂੰ ਦੁੱਖ ਲੱਗਾ ਇਹ ਨੀ ਹੈ ਵੀ ਉਦਾਸ ਮਾਰ ਕੇ ਸਿੱਧਾ ਮਰ ਕੇ ਮੈਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ ਹੈ ਸ਼ਰਾਪ ਦੇਤਾ ਉਹਨਾਂ ਨੂੰ ਵੀ ਤਾਂ ਜਨਮ ਲੈਣਾ ਪਿਆ ਸ਼ੂਦਰਾਂ ਦੇ ਘਰ ਨਹੀਂ ਗੁਰਮੁਖ ਪਿਆਰੋ ਤੇ ਰੱਬ ਸਨ ਪਰਮੇਸ਼ਰ ਸ੍ਰੀ ਆਪ ਮੈਂ ਬੇਨਤੀ ਕਰਾਂ ਸਤਿਗੁਰ ਨੇ ਗੁਰਮੁਖ ਪਿਆਰਿਓ ਆਪ ਜਨਮ ਲਿਆ ਹੈ ਕਿ ਮੇਰੇ ਬੰਦਿਆਂ ਦੇ ਉੱਤੇ ਨਾ ਜ਼ੁਲਮ ਬੜਾ ਹੋ ਰਿਹਾ ਭਾਈ ਇਹਨਾਂ ਨੂੰ ਨਾਮ ਨੀ ਜਪਣ ਦਿੱਤਾ ਜਾਂਦਾ ਹੈ ਲੋਕ ਇਹਨਾਂ ਨੂੰ ਸ਼ੂਦਰ ਕਹਿ ਕੇ ਇਹਨਾਂ ਨੂੰ ਨੀਵੇਂ ਕਹਿ ਕੇ ਬੜੇ ਭੰਡ ਰਹੇ ਨੇ ਆਹ ਇਸ ਤਰ੍ਹਾਂ ਨੀਚ ਜਾਤ ਵੀ ਪ੍ਰਗਟ ਹੋ ਗਏ ਜਪ ਕੇ ਵਾਹਿਗੁਰੂ ਨੂੰ ਸਿਮਰਨ ਕੀਤਾ ਉਹਨਾਂ ਨੇ ਗੁਰਮੁਖ ਪਿਆਰਿਓ ਨੀਚ ਜਾਤ ਹਰ ਜਪਿਆ ਪਰਮਾਤਮਾ ਦਾ ਸਿਮਰਨ ਕੀਤਾ ਉੱਚੇ ਹੋਏ ਗੁਰਮੁਖ ਪਿਆਰਿਓ ਕਿੰਨੇ ਉੱਚੇ ਹੋਏ ਗੁਰਮੁਖ ਪਿਆਰਿਓ ਦੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਚੇ ਥਾਂ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਜਿਸ ਘਰ ਦੇ ਵਿੱਚ ਗੁਰੂ ਸਾਹਿਬ ਨਾ ਜਾਣ ਨਾ ਸਾਰੇ ਕਾਰਜ ਹੀ ਅਧੂਰੇ ਨੇ ਜਿਹੜੇ ਲੋਕ ਕਹਿੰਦੇ ਸੀ ਨਾ ਇਹਨਾਂ ਨੂੰ ਅਸੀਂ ਘਰ ਨਹੀਂ ਵਾੜਨਾ ਇਹ ਨੀਵੇਂ ਨੇ ਸ਼ੂਦਰ ਨੇ ਭੰਗ ਹੋ ਜਾਈਦਾ ਮਨੋ ਸਿਮਰਤੀ ਤੱਕ ਇੱਥੇ ਵੀ ਮੈਂ ਪੜ੍ਹਿਆ ਕਹਿੰਦੇ ਜੇ ਕਿਸੇ ਚੀਜ਼ ਨੂੰ ਹੱਥ ਵੀ ਲੱਗ ਜਾਏ ਨਾ ਕਹਿੰਦੇ ਸਮਝੋ ਵੀ ਭ੍ਰਸ਼ਟ ਹੋ ਗਈ ਹੈ ਕਿਤੇ ਪੰਡਿਤ ਨੇ ਇਸ਼ਨਾਨ ਕਰਕੇ ਆਉਣਾ ਨਾ ਤੇ ਜੇ ਕਿਤੇ ਸ਼ੂਦਰ ਨੇ ਟੱਕਰ ਜਾਣਾ ਕਹਿੰਦੇ ਮੇਰਾ ਤੇ ਇਸ਼ਨਾਨ ਹੀ ਭੰਗ ਕਰਤਾ ਭਾਈ ਕਿੱਧਰ ਮੂੰਹ ਮੱਥੇ ਲੱਗ ਗਿਆ ਸਵੇਰੇ ਹੀ ਮਨੋ ਸਿਮਰਤੀ ਚ ਕਹਿੰਦੇ ਨੇ ਜੇ ਕਿਸੇ ਚੀਜ਼ ਨੂੰ ਹੱਥ ਲੱਗ ਜਾਏ ਨਾ ਹੱਥ ਕਿਸੇ ਭਾਂਡੇ ਨੂੰ ਤੇ ਉਹ ਕੀ ਲਿਖਦਾ ਹੈ ਕਹਿੰਦੇ ਵੀ ਕੋਲਿਆਂ ਦੀ ਅੱਗ ਬਿਲਕੁਲ ਇਹ ਮਘਾ ਕੇ ਉਸ ਨੂੰ ਭਾਂਡਾ ਉੱਪਰ ਰੱਖਿਆ ਜਾਵੇ ਫਿਰ ਚੱਕਿਆ ਜਾਵੇ ਫਿਰ ਮਾਂਜਿਆ ਜਾਵੇ ਉਸ ਨੂੰ ਫਿਰ ਰੱਖਿਆ ਜਾਵੇ ਦੂਸਰੀ ਵਾਰੀ ਭਾਂਡੇ ਨੂੰ ਫਿਰ ਉਸ ਨੂੰ ਮਾਂਜਿਆ ਜਾਵੇ ਤੀਸਰੀ ਵਾਰੀ ਫਿਰ ਰੱਖਿਆ ਜਾਵੇ ਤੇ ਫਿਰ ਮਾਂਜਿਆ ਜਾਵੇ ਫਿਰ ਕਹਿੰਦੇ ਉਹਦੀ ਕਿਤੇ ਜੂਠ ਉਤਰ ਸਕਦੀ ਹੈ ਜੇ ਕਿਤੇ ਸ਼ੂਦਰ ਹੱਥ ਲਾ ਦੇਵੇ ਤੇ ਮਨੂ ਨੂੰ ਪੁੱਛਣਾ ਮੂਰਖਾ ਜੇ ਭਾਂਡੇ ਨੂੰ ਲੱਗ ਗਿਆ ਉਹਨੂੰ ਤਿੰਨ ਵਾਰੀ ਮਾਂਜ ਲਿਆ ਤੇ ਜੇ ਕਿਸੇ ਬੰਦੇ ਨੂੰ ਲੱਗ ਜਾਣਾ ਤਾਂ ਕਰੋਗੇ ਤੁਸੀਂ ਭਾਂਡੇ ਦੀ ਤਾਂ ਤੁਸੀਂ ਉਹਦਾ ਭ੍ਰਸ਼ਟ ਪਾਉਣਾ ਕੱਢ ਲਿਆ ਤੇ ਜੇ ਕਿਸੇ ਮਨੁੱਖ ਨੂੰ ਹੱਥ ਲਾ ਦੇ ਫਿਰ ਉਹਨੂੰ ਅੱਗ ਤੇ ਰੱਖੋਗੇ ਤੁਸੀਂ ਮੈਂ ਬੇਨਤੀ ਕਰਾਂ ਬੜੇ ਜ਼ੁਲਮ ਹੋਏ ਨੇ ਸਤਵਾਦੀ ਸਨ ਸਮੇਂ ਦੇ ਗੁਰਮੁਖ ਪਿਆਰੇ ਕਰਮਕਾਂਡੀ ਨਹੀਂ ਸੀ ਮਾਲਕ ਸਤਵਾਦੀ ਸਤ ਦਾ ਪ੍ਰਚਾਰ ਕੀਤਾ ਗੁਰਮੁਖ ਪਿਆਰੇ ਲੋਕ ਜਪਣ ਨਹੀਂ ਦੇ ਰਹੇ ਨਾਮ ਸਿਮਰਨ ਨਹੀਂ ਕਰਦੇ ਰਹੇ ਮਾਲਕ ਤਾਂ ਹੀ ਕਹਿੰਦੇ ਤੁਮਰੇ ਭਜਨ ਕੱਟੇ ਜਮ ਖਾਸਾ ਭਗਤ ਹੇਤ ਗਾਵੇ ਰੱਬ ਦਾਸਾ ਕੱਟੇ ਜਮ ਖਾਸਾ
ਸਤਿਗੁਰ ਦਾ ਸਿਮਰਨ ਕਰਕੇ ਨਾਮ ਜਪ ਕੇ ਮਨੁੱਖ ਉੱਚਾ ਹੋ ਜਾਂਦਾ ਹੈ। ਪ੍ਰਭ ਕਾ ਸਿਮਰਨ ਸਭ ਤੋਂ ਉੱਚਾ। ਸਮੇਂ ਦੀ ਜਿਹੜੀ ਹਕੂਮਤ ਸੀ ਨਾ, ਮੈਂ ਬੇਨਤੀ ਕਰਾਂ, ਉਹ ਸਿਮਰਨ ਨਹੀਂ ਕਰਨ ਦੇ ਰਹੀ ਸੀ, ਨਾਮ ਨਹੀਂ ਜਪਣ ਦੇ ਰਹੀ ਸੀ। ਤੇ ਮਹਾਰਾਜ ਜੀ ਦੀਨ ਦੁਨੀਆ ਦੇ ਮਾਲਕ ਮੇਰੇ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਜੀ, ਦੇਖੋ ਦੁਨੀਆ ਦੇ ਮਾਲਕ ਗੁਰਬਾਣੀ ਅੰਦਰ ਵੀ ਸ਼ੂਦਰ ਜਿਹੜਾ ਹੈ, ਸ਼ੂਦਰ ਦਾ ਕੰਮ ਕੀ ਹੈ? ਗੁਰੂ ਸਾਹਿਬ ਕਹਿੰਦੇ ਨੇ, ਕਹਿੰਦੇ ਯੋਗ ਸਬਦਨ, ਯੋਗ ਸਬਦਨ, ਗਿਆਨ ਸਬਦਨ, ਵੇਦ ਸਬਦਨ, ਬ੍ਰਾਹਮਣ ਹੈ। ਯੋਗ ਦਾ ਜਿਹੜਾ ਧਰਮ ਹੈ, ਗਿਆਨ ਪ੍ਰਾਪਤ ਕਰਨਾ ਹੈ, ਬ੍ਰਹਮ ਦੀ ਵਿਚਾਰ ਕਰਨਾ ਹੈ। ਬ੍ਰਾਹਮਣ ਦਾ ਧਰਮ ਹੈ ਵੇਦਾਂ ਦੀ ਵਿਚਾਰ ਕਰਨਾ। ਜਿਹੜੀ ਧਰਮ ਦੀ ਪਰਿਭਾਸ਼ਾ ਨਾ ਗੁਰਮੁਖ ਪਿਆਰਿਓ, ਸਾਨੂੰ ਅਡੋਪਟ ਕਰਨਾ ਹੈ, ਅਸੈਪਟ ਕਰਨਾ ਹੈ, ਧਾਰਨ ਕਰਨਾ ਗੁਰਮੁਖ ਪਿਆਰਿਓ ਸੀ। ਤੇ ਮੈਂ ਬੇਨਤੀ ਕਰਾਂ, ਗੁਰੂ ਸਾਹਿਬ ਜੀ ਲਈ ਨੌਜਵਾਨ ਜਿਹੜੇ ਨੇ ਸੋਹਣੇ ਸੁੰਦਰ ਪਛਾਕੇ ਲੈ ਕੇ ਹਾਜ਼ਰ ਹੋਏ ਨੇ, ਮਹਾਰਾਜ ਜੀ ਇਹ ਸੇਵਾ ਪ੍ਰਵਾਨ ਕਰਿਓ। ਪਤ ਰੱਖ ਲਈ ਸਤਿਗੁਰ ਮੇਰਿਆ, ਰੱਖ ਲਈ ਸਤਿਗੁਰ ਮੇਰਿਆ, ਪਤ ਰੱਖ ਲਈ ਸਤਿਗੁਰ ਮੇਰਿਆ, ਪਤ ਰੱਖ ਲਈ ਸਤਿਗੁਰ ਮੇਰਿਆ, ਤੈਨੂੰ ਦਿੱਤਾ ਪ੍ਰੇਮ ਪਟੋਲਾ, ਪਤ ਰੱਖ ਲਈ ਸਤਿਗੁਰ ਮੇਰਿਆ, ਰੱਖ ਲਈ ਸਤਿਗੁਰ ਮੇਰਿਆ, ਤੈਨੂੰ ਦਿੱਤਾ ਪ੍ਰੇਮ ਪਟੋਲਾ, ਪਤ ਰੱਖ ਲਈ ਪਟੋਲਾ ਦੇ ਪਟੋਲਾ ਦੇ
مالك جی اے تسی سیوا پروان کرنی میں بینتی کر رہا سی خطری سدنگ سور سدنگ سودر سدنگ پراکرت ہے خطریاں دا ترم ہے سوربیاں بڑے کم کرنا اتے سودران دا ترم کی ہے دوجیاں دی سیوا کرنی گرمک پہ رہے ہو تے مارے اخیر دے وچ کیر نرنا لیندے گروانی اندر کے سرب سدنگ ایک سدنگ جے کو جانا ہے نانک تاکا داس ہے سوئی نرنجن دیو پر سارے آنا مکھ ترمے ہے کہ پربو دا سمرن کریے جو منوک اس پیدنو جاندہ نہیں گرو مکھ پہ آرے ہو پاشا کہندے میں ہونا داس ہے بھائی آہا